अस्सलाम वालेकुम, खुश आमदीद। अच्छा सी, एक बारी फिर पंजाबी दा सिलसिला शुरू करांगे। थोड़ी जी जड़ी कुछ चीज़ां मिस हो गई सन, मैनू किसी दस्या कमेंट करके कि जी मियाँ साहब दी शायरी दा जड़ा फनी ते फिक्री वेरवा है वो मैं मिस करता है, ते आई एम रियली सॉरी फॉर दैट। मैनू बिल्कुल ध्यान नहीं रहा, मैं जदों करा रही सा ते मैनू लग्या कि मैं कंप्लीट कराता है, बट थैंक यू सो मच तुसा मैनू दस्या। ते अज उन्हां दे तवस्सुत नाल बाकी भी इस लैक्चर तो फैजयाब होंगे। तो होर भी जो कोई रह गया ना टॉपिक जो रह गए ना, तुसी तो सुनते हो तो तुहानू पता लगता है, जो बंदा कोई कर रहा होंदा पढ़ा रहा होंदा है या जो बंदा कम कर रहा होंदा उन्हें नहीं पता लगता, तो जो दूजा बंदा सुन रहा होंदा है ना या उन्हें वेख रहा होंदा तो उन्हें पता लगता है कि कि चीज़ा मिस हुई ने तो कि रह गई ने। तुसी तैयारी भी करे होगे तो तुहानू पता भी लगेगा। तो प्लीज़ जिहड़े होर कुछ मैं मिस करता है तो वह भी तुसी मैनू दस सकते हो ताकि मैं उहदे उत्ते भी जल्द अज जल्द लैक्चर बना दिया, क्योंकि CSS जिहड़ा ना वह तो इट्स अराउंड द कॉर्नर, कुछ ही दिनों विच लाइक महीने विच ही तुहाडा एग्जाम है। तो खैर यह तो तुसी आप ही करोगे क्योंकि हुण टाइम तो नहीं है कि तुसी कोई नई नवी चीज़ प्रिपेयर करो, तो ऑल यू कैन डू इज़ कि तुसी हुण रिवाइज करोगे, बाकी जेड़े अगे देने वाले स्टूडेंट्स ने तो उन्हें हेल्प हो जाऊगी। इस तरह मैनू दसते रहा करो, थैंक यू सो मच। चलो हुण असी स्टार्ट करांगे जी इहदा फनी ते फिक्री वेरवा। कुछ पॉइंट्स ने कम अज़ कम लाइक 10-12 पॉइंट्स ने जेड़ा इस वेरवे विच आंदे ने। सब तो पहला है जी मसनवी दी अटकल नू बनाया अपनाया है। मसनवी की होंदी है जी? आम तौर पर जी मसनवी की सिनफ होंगी ना वो लम्बे लम्बे किस्सों या दास्ताना ले अपनाई जाती है। ये दो पहलू मद्देनज़र रखे जाते हैं, एक है कि मसनवी के हर शेर का काफिया वक्रा होंदा है, इंज काफी की खामखा की पाबंदी विच भी ख्याल नू जाया होने तो बचाया जा सकता है, तो शायर अपनी सोच मुताबिक अपनी गल जो वह भरवे ते अंदाज नाल कह सकता है कर सकता है। तो दूजा जो मसनवी वो शायर लिखता है जिन्हों लफ्जा के लघवी तो इस्तिलाही मानिया तो अबूर ते चंगा भरा जखीरा होवे। मियाँ साहब दे इस शाहकार दी इलमी इलमी पक्खों हैसियत वड्डी नुमाया है कि उन्होंने बहुत सारा नॉलेज भी सी, उन्हों का जखीरा भरिया पड़िया हुआ सी, ते उन्होंने बहुत सारी मसनवी, क्योंकि यह सैफुल मुलूक एक किस्सा है एक दास्तान है, तो इस करके इन्होंने उन्होंने मसनवी अंदाज विच लिखिया। ठीक है, फिर दूजा पॉइंट है जी नवियां इस्तिलावां भी, इन्होंने बड़ी नवियां इस्तिलावां का भी जिक्र किया, कुछ अपनाइया भी ने, तो हुण वो जरबुल मिसल बन चुकिया ने, उन्होंने अब आप ही उन्होंने इस्तिलाई मानी उन्होंने कड़े ने तो हुण जरबुल मिसल बन चुके हैं, तो उस करके असी उन्होंने इस्तेमाल करने हैं। जिमें कि किकर ते अंगूर चढ़ाना, ना जिन्स कहना, बेफैजी रांझे विच समाना, इश्क खरीद करना, इश्क रचना, साजन हथ लगना ते लुए लुए भरना, ये बहुत सारियां जड़ियां हुण जरबुल मिसल बन चुकियां ने। फिर तीजा पॉइंट है जी वाक्यां दा तसलसल। इन्हां दे दास्तान विच वाक्यां दा तसलसल दा यह आलम है कि असी किसी भी वाक्य नूं अपनी जगह तो हटा नहीं सकते, बड़ी एक वो कहना ना सिंक्रोनाइजेशन नाल उन्होंने काम किया है, ते जदों कोई पढ़न वाला आउंदा ते वो आप ही जेड़ा ना वो वाक्य तो वाक्य एक तो बाद दूजा जेड़ा है वो वाक्यां दा तसलसल निकलता जांदा है, ते कोई जुरत भी नहीं कर सकता कि तू पूरी दास्तान दा तसलसल खराब कर सके। ठीक है, ऐसे तरह किसी दा तासुर भी मजरूह होके रह जाता है, जिवें कोई ओदा तसलसल खराब करे ना ते ओदा तासुर भी मजरूह हो जाता है। ते इहदा इन्ना सोहणा इन्हां ने लिखिया है ना कि कोई भी इहनूं खराब करन दी जरूरत नहीं कर सकता, जदों तुसी पढ़न लगते हो तो तुसी एक लय विच बहिंदे जांदे हो। फिर चौथा है जी तशबीहां। हुण अगे मैं इहदे इन्हां ने ना कुछ एग्जाम्पल्स भी दित्तियां ने, ते हुण मैं तुहानू विद एग्जाम्पल्स करावांगी कि शेरी एग्जाम्पल्स ने। ठीक है, वो चीज़ां मैं अगे स्क्रीनशॉट्स लाए हुए ने ते उत्थों मैं तुहानू दसांगी। फिर मंजर निगारी दा भी है, सरापा निगारी है, ठीक है, जज़ियात निगारी, जज्बात निगारी, ये सारियां चीज़ां जिहड़ियां ना मिलदियां जुलदियां ने। फिर उरिया निगारी तो गुरेज किया है कि कोई भी गल बात उन्होंने कोई गंदे अल्फाज इस्तेमाल करके या कोई यह जी बेहूदा अल्फाज नहीं इस्तेमाल कर किए, बल्कि बड़े खूबसूरत तरीके नाल
ਜਿਹੜੀ ਸ਼ਾਇਦ ਬਹੁਤ ਬੁਰੀ ਮਾਯੂਬ ਗੱਲ ਵੀ ਹੋਏਗੀ ਨਾ, ਤੇ ਉਹ ਉਹਨਾਂ ਨੇ ਬੜੇ ਪਿਆਰੇ ਤੇ ਖੂਬਸੂਰਤ ਅਲਫਾਜ਼ਾਂ ਨਾਲ ਮੁਕੰਮਲ ਕੀਤੀ ਹੈ। ਫਿਰ ਮੁਕਾਲਮਾ ਬਾਜ਼ੀ ਵੀ ਹੈ, ਫਿਰ ਹਦੀਸਾਂ ਦੀ ਇਸਤੇਮਾਲ ਵੀ ਇਹਨਾਂ ਨੇ ਕੀਤਾ, ਹਦੀਸਾਂ ਜਾਂ ਆਇਤਾਂ ਦਾ। ਫਿਰ ਜ਼ੁਬਾਨ ਵੀ ਸੌਖੀ ਇਹਨਾਂ ਨੇ ਅਪਣਾਈ ਹੈ। ਹੁਣ ਵੇਖੋ ਜੀ, ਤਸ਼ਬੀਹਾਂ ਦੀ ਗੱਲ ਕਰਾਂਗੇ। ਇਹ ਜਿਹੜਾ ਸਾਰਾ ਜਿਹੜਾ ਇਹ ਆਲਾ, ਮਗਰ ਸ਼ਿਕਾਰੀ ਕਰੇ ਤੇਰੇ ਬਾਰ ਚਰਿੰਦਾ ਹਰਨਾ, ਜੋ ਚੜਿਆ ਇਸ ਢਹਿਣਾ ਓੜਕ, ਜੋ ਜੰਮਿਆ ਉਸ ਮਰਨਾ। ਠੀਕ ਹੈ, ਜੋ ਪੈਦਾ ਹੋਇਆ ਉਹਨੇ ਮਰਨਾ ਹੀ ਮਰਨਾ। ਤੇ ਇਹ ਜਿਹੜਾ ਤਸ਼ਬੀਹ ਉਹਨਾਂ ਨੇ ਦੇ ਕੇ ਇਹਨਾਂ ਦਾ ਇਸ ਮਤਲਬ ਵਾਜ਼ੇ ਕੀਤਾ ਹੈ। ਸਾਹਿਬ ਨੇ ਜਿਹੜੀ ਇਗਜ਼ਾਮਪਲਸ ਲਈਆਂ ਨੇ ਨਾ ਤਸ਼ਬੀਹਾਂ ਦੀ, ਉਹ ਆਪਣੇ ਵਸੇਬ ਵਿੱਚੋਂ ਲਈਆਂ ਨੇ ਸਾਰੀਆਂ ਤਸ਼ਬੀਹਾਂ। ਠੀਕ ਹੈ, ਜਿਵੇਂ ਕਿਉਂ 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 ਜੇ ਸਾਦਾ ਆਮ ਫਹਿਮ ਜ਼ੁਬਾਨ ਇਸਤੇਮਾਲ ਕੀਤੀ ਗਈ ਹੈ ਤੇ ਆਮ ਫਹਿਮ ਸਾਦਾ ਲੋਕਾਂ ਲਈ, ਆਪਣੇ ਵਸੇਬ ਵਿੱਚ ਲਈ ਤਾਂ ਕਿ ਗੱਲ ਸਮਝਾਉਣ ਲਈ ਸੌਖੀ ਹੋਵੇ। ਜਿਵੇਂ ਮੌਤ ਦੇ ਫਰਿਸ਼ਤੇ ਨੂੰ ਸ਼ਿਕਾਰੀ ਤੇ ਬੰਦੇ ਨੂੰ ਬਾਰ ਵਿੱਚ ਚਰਨ ਵਾਲੇ ਹਿਰਨ ਨਾਲ ਤਸ਼ਬੀਹ ਦੇ ਕੇ ਖੂਬਸੂਰਤ ਗੱਲ ਕੀਤੀ। ਠੀਕ ਹੈ, ਇਹ ਉਹਦਾ ਮਿਸਰਾ ਤੇ ਸ਼ੇਰ ਵੇਖੋ। ਫਿਰ ਜੀ ਮੰਜ਼ਰ ਨਿਗਾਰੀ ਦੀ ਗੱਲ ਹੈ। ਜਿਵੇਂ ਮੁਸੱਵਰ ਇੱਕ ਹੁੰਦਾ ਹੈ, ਉਹ ਖੂਬਸੂਰਤ ਤਰੀਕੇ ਨਾਲ ਤਸਵੀਰ ਕਸ਼ੀ ਕਰਦਾ ਹੈ, ਆਪਣੇ ਖੂਬਸੂਰਤ ਰੰਗ ਦੇ ਇਸਤੇਮਾਲ ਨਾਲ ਕੈਨਵਸ ਦੇ ਉੱਤੇ ਖੂਬਸੂਰਤ ਰੰਗ ਬਿਖੇਰਦਾ ਹੈ, ਉਸੇ ਤਰ੍ਹਾਂ ਕਰਕੇ ਮੀਆਂ ਸਾਹਿਬ ਨੇ ਵੀ ਬੜੇ ਚੌਖੇ ਤੇ ਸੋਹਣੇ ਅੰਦਾਜ਼ ਨਾਲ ਆਪਣੇ ਤਸਵੀਰ ਕਸ਼ੀ ਕੀਤੀ, ਮੰਜ਼ਰ ਕਸ਼ੀ ਕੀਤੀ। ਜਿਵੇਂ ਸੂਰਜ ਦਾ ਡੁੱਬਣਾ ਵੇਖੋ, ਜ਼ੰਗੀ ਤਾਜ ਸਿਰੇ ਪਰ ਧਰਿਆ, ਹੀਰੇ ਮੋਤੀ ਜੜਿਆ, ਸ਼ਾਹ ਖਾਵਰ ਦਾ ਤਖਤੋਂ ਲੈ ਕੇ ਮਹਿਲਾਂ ਅੰਦਰ ਵੜਿਆ। ਕਿੰਨੇ ਖੂਬਸੂਰਤ ਤਰੀਕੇ ਨਾਲ ਸੂਰਜ ਦੇ ਡੁੱਬਣੇ ਨੂੰ ਉਹਨਾਂ ਨੇ ਐਕਸਪਲੇਨ ਕੀਤਾ, ਇਹ ਮੰਜ਼ਰ ਨਿਗਾਰੀ ਕੀਤੀ ਹੈ। ਫਿਰ ਅੱਗੇ ਗੱਲ ਕਰਾਂਗੇ ਜੀ ਸਰਾਪਾ ਨਿਗਾਰੀ ਦੀ। ਸਿਰ ਤੋਂ ਲੈ ਕੇ ਪੈਰ ਤੱਕ ਹਰ ਅਜ਼ੂ ਦੀ ਉਹਨਾਂ ਨੇ ਤਾਰੀਫ ਕੀਤੀ ਹੈ। ਤੇ ਇਹ ਕਦਰੁਲ ਕਲਾਮ ਸ਼ਾਇਰੀ ਕਰ ਸਕਦਾ ਹੈ। ਮੀਆਂ ਸਾਹਿਬ ਦੀ ਸਰਾਪਾ ਨਿਗਾਰੀ ਵਿੱਚ ਇਨਫਰਾਦੀਅਤ, ਆਲਮਾਨਾ ਸ਼ਾਨ ਤੇ ਵਕਾਰ ਵੀ ਨਜ਼ਰ ਆਉਂਦਾ ਸਾਨੂੰ। ਠੀਕ ਹੈ, ਮਲਕਾ ਖਾਤੂਨ ਦੇ ਹੁਸਨ ਦੀ ਤਾਰੀਫ ਵਿੱਚ ਇਹਨਾਂ ਨੇ ਇਹ ਸ਼ੇਰ ਕਹੇ ਨੇ। ਤੇ ਥੱਲੇ ਵਾਲੇ ਸ਼ੇਰ ਜਿਹੜੇ ਨਾ, ਉਹ ਬਦੀਉਲ ਜਮਾਲ ਪਰੀ ਦੇ ਹੁਸਨ ਦਾ ਨਕਸ਼ਾ ਖਿੱਚੇ ਗਏ ਨੇ। ਹੁਸਨ ਬਦੀਉਲ ਜਮਾਲ ਪਰੀ ਦਾ ਵਾਂਗ ਬਹਾਰ ਚਮੰਦੀ, ਸੁੰਬਲ ਵਾਲ ਮਹੀਨ ਜ਼ੰਜੀਰੀ, ਹਰ ਮੈਂਡੀ ਵਨ ਵਨ ਦੀ। ਇਸ ਤਰ੍ਹਾਂ ਇਹ ਬਹੁਤ ਸਾਰੀ ਖੈਰ ਇਹ ਤੁਸੀਂ ਆਪ ਵੇਖ ਲਓ, ਪੜ੍ਹ ਲਓ। ਇਸ ਲਈ ਮੈਂ ਤੁਹਾਨੂੰ ਇੱਕ ਸੈਂਪਲ ਦੇ ਦਿੱਤਾ ਹੈ, ਚਾਹੋ ਤੇ ਇਸ ਤੋਂ ਤਿਆਰ ਕਰ ਲਓ, ਚਾਹੋ ਤੇ ਤੁਹਾਡੇ ਕੋਲ ਜਿਹੜੇ ਕੋਈ ਸ਼ੇਅਰ ਨੇ ਤੁਸੀਂ ਉਹ ਤਿਆਰ ਕਰ ਸਕਦੇ ਹੋ। ਇਟਸ ਅਪ ਟੂ ਯੂ, ਇਹਦੇ ਵਿੱਚ ਕੋਈ ਜਿਹੜੇ ਨਾ ਕੋਈ ਜ਼ਬਰਦਸਤੀ ਨਹੀਂ ਹੈ। ਜੋ ਤੁਸੀਂ ਚਾਹੋ, ਜਿਵੇਂ ਤੁਹਾਨੂੰ ਸੌਖੇ ਲੱਗਣ ਉਹ ਤੁਸੀਂ ਕਰ ਲਓ, ਵੀ ਭਾਵੇਂ ਇੱਕ ਇੱਕ ਮਿਸਰਾ ਹੀ ਕਰ ਲਓ। ਜ਼ਰੂਰੀ ਨਹੀਂ ਤੁਹਾਨੂੰ ਕੋਈ ਚਾਰ ਪੰਜ ਜਾਂ ਜਿਹੜਾ ਨਾ ਪੰਜ ਛੇ ਮਿਸਰੇ ਲਿਖਣੇ ਜਾਂ ਪੰਜ ਛੇ ਸ਼ੇਅਰ ਲਿਖਣੇ, ਨਹੀਂ। ਬੜੇ ਖੂਬਸੂਰਤ ਅੰਦਾਜ਼ ਨਾਲ ਕੋਈ ਦੋ ਚਾਰ ਸ਼ੇਅਰ ਲਿਖ ਦਿਓ, ਕੋਈ ਦੋ ਚਾਰ ਮਿਸਰੇ ਲਿਖ ਦਿਓ, ਦੈਟਸ ਮੋਰ ਦੈਨ ਇਨਫ। ਨੈਕਸਟ ਆਉਂਦਾ ਜੀ ਜੁਜ਼ੀਆਤ ਨਿਗਾਰੀ। ਮੀਆਂ ਸਾਹਿਬ ਨੇ ਫੁੱਲਾਂ, ਬੂਟਿਆਂ, ਬਾਗਾਂ, ਬਹਾਰਾਂ, ਜੰਗਲ, ਬੇਲੀਆਂ, ਵਿਆਹ ਸ਼ਾਦੀ ਦੀ ਰਸਮਾਂ ਗਰਜ਼, ਹਰ ਥਾਂ ਦੀ ਮੰਜ਼ਰ ਨਿਗਾਰੀ ਦਿੱਤੀ। ਜੁਜ਼ੀਆਤ ਨਿਗਾਰੀ ਫਨ ਦੀ ਜਿਹੜਾ ਨਾ, ਉਹਨਾਂ ਨੇ ਬਹੁਤ ਖੂਬਸੂਰਤ ਅੰਦਾਜ਼ ਨਾਲ ਕੀਤੀ ਹੈ। ਜਿਵੇਂ ਦੇਖੋ, ਸਬਜ਼ਾ ਵਾਂਗ ਪੋਸ਼ਾਕ ਖਿਜ਼ਰ ਦੀ, ਪਾਕ ਹੋਇਆ ਜਲ ਨਹਾ ਕੇ, ਫੁੱਲ ਗੁਲਾਬ ਸਿਕੰਦਰ ਵਾਂਗਰ ਬੈਠੇ ਤਖ਼ਤ ਸਹਾ ਕੇ। ਇੱਕ ਪੈਰਾਗ੍ਰਾਫ ਜਾਂ ਇੱਕ ਜਿਹੜਾ ਨਾ ਸ਼ੇਰਾਂ ਵਾਲ ਮਿਸਰਾ ਕੀ ਕਹੇਂਗੇ ਸੀ, ਬੰਦ ਜਿਹੜਾ ਹੈ, ਹਾਂ ਇੱਕ ਬੰਦ ਇਹ ਜਿਹਦੇ ਵਿੱਚ ਉਹਨਾਂ ਨੇ ਇਹ ਬਾ ਬਹਾਰ ਗੱਲ ਕੀਤੀ ਸਾਰੀ, ਅਤੇ ਦੂਜੇ ਵਿੱਚ ਉਹਨਾਂ ਨੇ ਸੈਫੁਲ ਮਲੂਕ ਸ਼ਹਿਜ਼ਾਦੇ ਦੀ ਸਿਹਰਾਬੰਦੀ ਦੇ ਬਾਰੇ ਵਿੱਚ ਮਿਸਰ ਬੰਦ ਲਿਖਿਆ ਹੈ। ਠੀਕ ਹੈ, ਚਾਹੋ ਤਾਂ ਤੁਸੀਂ ਉੱਪਰ ਵਾਲਾ ਕਰ ਲਓ, ਚਾਹੋ ਤਾਂ ਤੁਸੀਂ ਥੱਲੇ ਵਾਲਾ ਕਰ ਲਓ, ਇਟਸ ਅਪ ਟੂ ਯੂ। ਫਿਰ ਇਹਨਾਂ ਨੇ ਜਜ਼ਬਾਤ ਨਿਗਾਰੀ ਦੀ ਗੱਲ ਵੀ ਕੀਤੀ ਹੈ। ਇਹਨਾਂ ਨੂੰ ਬਹੁਤ ਚੌਖਾ ਫਨ ਹੈ। ਉਹਨਾਂ ਨੇ ਮੌਕੇ ਦੀ ਮੁਨਾਸਬਤ ਨਾਲ ਕਿਰਦਾਰ ਕੋਲੋਂ ਅਦਾਕਾਰੀ ਕਰਵਾ ਕੇ ਕਲਾਮ ਵਿੱਚ ਹੁਸਨ ਪੈਦਾ ਕੀਤਾ। ਫਿਰ ਉਹ ਮੂਰਤ ਸ਼ਾਹ ਪਰੀ ਦੀ ਕੱਢ ਕੇ ਬਾਹਰ ਹਿਜਾਬੋਂ, ਚੁੰਮ ਅੱਖੀ ਮੂੰਹ ਹੱਥੇ ਲਾਵੇ ਰੋਵੇ ਵੱਧ ਖਿਆਲੋਂ। ਠੀਕ ਹੈ, ਇਹਨਾਂ ਨੇ ਸੈਫੁਲ ਮਲੂਕ ਤੇ ਬਦੀਉਲ ਜਮਾਲ ਦਾ ਫਰਾਕ ਵਿੱਚ ਹਾਲ ਦੱਸਿਆ। ਇਹ ਜਿਹੜਾ ਮਿਸਰਾ ਹੈ ਨਾ, ਸੋਰੀ ਮਿਸਰਾ, ਮੈਂ ਬਾਰ ਬਾਰ ਮਿਸਰਾ ਆਖ ਰਹੀ ਹਾਂ, ਇਹ ਜਿਹੜਾ ਬੰਦ ਹੈ, ਇਹ ਸੈਫੁਲ ਮਲੂਕ ਤੇ ਬਦੀਉਲ ਜਮਾਲ ਦੇ ਜਦੋਂ ਉਹਨਾਂ ਦੀ ਜੁਦਾਈ ਹੋਈ ਹੈ ਤੇ ਉਸ ਕਰਕੇ ਇਹਨਾਂ ਨੇ ਇਹ ਬੰਦ ਆਖਿਆ। ਨੈਕਸਟ ਹੈ ਜੀ
ਇਹਦੇ ਵਿੱਚ ਇਹ ਵੀ ਆ ਜਾਂਦੇ ਉਰੀਆ ਨਿਗਾਰੀ ਤੋਂ ਗੁਰੇਜ਼ ਇਹਨਾਂ ਨੇ ਕੀਤਾ ਹੈ ਕਿ ਇਹਨਾਂ ਨੇ ਇਸ਼ਾਰਿਆਂ ਕਿਨਾਇਆਂ ਵਿੱਚ ਗੱਲ ਕੀਤੀ ਹੈ ਆਈ ਸ਼ੁੱਡ ਸੇ ਵੈਡਿੰਗ ਨਾਈਟ ਦੀ ਠੀਕ ਹੈ ਉਹਦੀ ਗੱਲ ਇਹਨਾਂ ਨੇ ਬੜੇ ਇਸ਼ਾਰਿਆਂ ਕਿਨਾਇਆਂ ਵਿੱਚ ਕੀਤੀ ਹੈ ਅਤੇ ਕੋਈ ਫਜ਼ੂਲ ਅਤੇ ਕੋਈ ਜਿਹੜਾ ਨਾ ਉਰਿਆਨੀਪਨ ਨਹੀਂ ਹੈ ਉਰਿਆਨਾਪਨ ਕਹਿੰਦੇ ਨੇ ਉਹ ਨਹੀਂ ਹੈ ਕੋਈ ਮਾਯੂਬ ਗੱਲ ਨਹੀਂ ਕੀਤੀ ਉਹਨਾਂ ਨੇ ਇੱਕ ਨੈਚੁਰਲ ਚੀਜ਼ ਨੂੰ ਬੜੇ ਖੂਬਸੂਰਤ ਅਲਫਾਜ਼ ਨਾਲ ਬਿਆਨ ਕੀਤਾ ਹੈ ਠੀਕ ਹੈ ਜੇ ਤੁਸੀਂ ਇਹ ਪੁਆਇੰਟ ਵੀ ਡਾਲ ਸਕਦੇ ਹੋ ਕਿ ਇਹਨਾਂ ਨੇ ਕੋਈ ਇਹਨਾਂ ਦੀ ਸ਼ਾਇਰੀ ਵਿੱਚ ਕੋਈ ਭੈੜੀ ਗੱਲ ਨਹੀਂ ਹੈ ਕੋਈ ਭੈੜੇ ਅਲਫਾਜ਼ ਇਸਤੇਮਾਲ ਨਹੀਂ ਕੀਤੇ ਗਏ ਫਿਰ ਮੁਕਾਲਮਾਬਾਜ਼ੀ ਹੈ ਇਹਦੀ ਜਿਹੜੀ ਨਾ ਮੁਕਾਲਮਾਬਾਜ਼ੀ ਵੀ ਸ਼ਾਇਰ ਦੀ ਇੱਕ ਸਿਫਤਾਂ ਵਿੱਚੋਂ ਇੱਕ ਸਿਫਤ ਹੈ ਅਤੇ ਇਹ ਉਹ ਹੀ ਸ਼ਾਇਰ ਕਰ ਸਕਦਾ ਹੈ ਜਿਹਨੂੰ ਜ਼ੁਬਾਨ ਬਿਆਨ ਅਤੇ ਮੁਕੰਮਲ ਅਬੂਰ ਹਾਸਿਲ ਹੋਵੇ ਮੀਆਂ ਮੁਹੰਮਦ ਬਖਸ਼ ਅਤੇ ਵਾਰਿਸ ਸ਼ਾਹ ਅਤੇ ਮੌਲਵੀ ਗੁਲਾਮ ਰਸੂਲ ਦੀ ਤਰ੍ਹਾਂ ਅਕਲ ਅਤੇ ਨਫਸ ਦਾ ਮੁਕਾਲਮਾ ਮੁਜੱਸਮ ਕਰਕੇ ਵਿਖਾਇਆ ਹੈ ਕਿ ਨਫਸ ਕਹੇ ਮੈਂ ਕਾਲਾ ਹੋਇਆ ਕਿਚੜ ਕਿਚੜਕ ਤੋੜੀ ਜਰਸਾਂ ਲੱਖ ਮੁਸੀਬਤ ਝਾਗ ਨਾ ਮਿਲਿਆ ਅਜੇ ਮਿਲੇ ਬਨ ਮਰਸਾਂ ਠੀਕ ਹੈ ਤੁਸੀਂ ਵੇਖ ਲਓ ਸਾਰਾ ਪੜ੍ਹ ਲਿਓ ਆਪੇ ਹੁਣ ਤੁਹਾਨੂੰ ਐਟਲੀਸਟ ਇਹ ਔਖੜ ਨਹੀਂ ਹੋਏਗੀ ਕਿ ਜੀ ਮੈਂ ਬੋਲਨੀ ਆ ਤੇ ਤੁਹਾਨੂੰ ਸਮਝ ਨਹੀਂ ਆਉਂਦੀ ਹੁਣ ਲਿਖਿਆ ਹੋਇਆ ਹੈ ਤੇ ਤੁਸੀਂ ਆਪ ਇਹਨੂੰ ਯਾਦ ਕਰ ਲਓ ਲਿਖ ਲਓ ਨੋਟਸ ਬਣਾ ਲਓ ਜੋ ਵੀ ਤੁਸੀਂ ਚਾਹੁੰਦੇ ਹੋ ਕਰ ਸਕਦੇ ਹੋ ਫਿਰ ਇਹਦੇ ਵਿੱਚ ਹੀ ਅਗਲਾ ਆ ਜਾਂਦਾ ਜੀ ਲਫ਼ਜ਼ਾਂ ਦੀ ਤਕਰਾਰ ਵੀ ਇਹਨਾਂ ਨੇ ਕੀਤੀ ਹੈ ਜਿਹਦੇ ਵਿੱਚ ਪਟ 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 ਕਿਤੇ ਪਟ ਰਤੇ ਪਟ ਪਟ ਘਤ ਘਟੇ ਇਸ ਤਰ੍ਹਾਂ ਦੇ ਅਲਫਾਜ਼ ਇਹਨਾਂ ਨੇ ਇਸਤੇਮਾਲ ਕੀਤੇ ਨੇ ਠੀਕ ਹੈ ਇਹ ਬੜਾ ਇੱਕ ਰਿਦਮ ਆ ਜਾਂਦਾ ਹੈ ਇਸ ਤਰ੍ਹਾਂ ਤਕਰਾਰ ਦੇ ਨਾਲ ਨਾ ਅਤੇ ਇੱਕ ਸੋਹਣਾ ਅੰਦਾਜ਼ ਵੀ ਪੈਦਾ ਹੁੰਦਾ ਫਿਰ ਹਦੀਸਾਂ ਦੀ ਵਰਤੋਂ ਵੀ ਕੀਤੀ ਹੈ ਲਾ ਤਕਨਾ ਤੂ ਮਨ ਰਹਿਮਤ ਠੀਕ ਹੈ ਵਾਲੀ ਆਸ ਉਮੀਦ ਨਾ ਤੋੜੀ ਇਸ ਤਰ੍ਹਾਂ ਕਰਕੇ ਇਹਨਾਂ ਨੇ ਕੁਝ ਹਦੀਸਾਂ ਅਤੇ ਆਇਤਾਂ ਦਾ ਵੀ ਇਸਤੇਮਾਲ ਕੀਤਾ ਹੈ ਨੈਕਸਟ ਹੈ ਜੀ ਅੱਛਾ ਹੁਣ ਆ ਜਾਂਦਾ ਫਿਰ ਇੱਕ ਲਾਸਟ ਪੁਆਇੰਟ ਰਹਿ ਜਾਂਦਾ ਹੈ ਜੀ ਇਹਦੇ ਵਿੱਚ ਜ਼ੁਬਾਨ ਦਾ ਇਸਤੇਮਾਲ ਇਹਦੇ ਵਿੱਚ ਕਿਹਾ ਜੀ ਮੀਆਂ ਸਾਹਿਬ ਮੀਰਪੁਰ ਦੇ ਰਹਿਣ ਵਾਲੇ ਸਨ ਅਤੇ ਉਹਨਾਂ ਦੇ ਲਹਿਜੇ ਉੱਤੇ ਪੋਠੋਹਾਰੀ ਜਾਂ ਨੀਮ ਲਹਿੰਦੇ ਦਾ ਅਸਰ ਵੀ ਹੈ ਇਹਦੇ ਬਾਵਜੂਦ ਸਾਰੇ ਪੰਜਾਬ ਦੀ ਟਕਸਾਲੀ ਪੰਜਾਬੀ ਜਿਹੜੀ ਲਾਹੌਰ ਅੰਮ੍ਰਿਤਸਰ ਗੁਰਦਾਸਪੁਰ ਦਰਿਆ ਰਾਵੀ ਅਤੇ ਬਿਆਸ ਵਿੱਚ ਬੋਲੀ ਸਮਝੀ ਜਾਂਦੀ ਹੈ ਜਿਹਨੂੰ ਮਾਝੀ ਵੀ ਆਖਦੇ ਨੇ ਉਹਨਾਂ ਨੇ ਉਹ ਵਰਤੀ ਹੈ ਅਤੇ ਇਹਦੇ ਵਿੱਚ ਪੋਠੋਹਾਰੀ ਲਹਿਜੇ ਲਹਿੰਦੀ ਮੁਲਤਾਨੀ ਸਰਾਇਕੀ ਫਾਰਸੀ ਅਤੇ ਅਰਬੀ ਜ਼ੁਬਾਨ ਦੇ ਰੰਗ ਵੀ ਵੇਖੇ ਜਾ ਸਕਦੇ ਨੇ ਅਤੇ ਖੂਬਸੂਰਤ ਲਫ਼ਜ਼ਾਂ ਨਾਲ ਸੋਤੀ ਆਹੰਗ ਪੈਦਾ ਕਰਕੇ ਜਿਹੜੀ ਬਹਿਰ ਵਰਤੀ ਹੈ ਉਹ ਖੁਦ ਇੱਕ ਰਾਗਨੀ ਬਣ ਚੁੱਕੀ ਹੈ ਅਤੇ ਹੁਣ ਮੀਆਂ ਸਾਹਿਬ ਦੀ ਸੈਫ ਉਲ ਮਲੂਕ ਨੂੰ ਪੜ੍ਹਨ ਦਾ ਖਾਸ ਸੋਤੀ ਆਹੰਗ ਹੈ ਅਤੇ ਇਹ ਰੰਗ ਢੰਗ ਪੜ੍ਹਨ ਸੁਣਨ ਵਾਲਿਆਂ ਦੀ ਤਵੱਜੋ ਆਪ ਮਾਰੇ ਆਪਣੇ ਵੱਲ ਖਿੱਚ ਲੈਂਦਾ ਹੈ ਠੀਕ ਹੈ ਇਹ ਤਾਂ ਹੋ ਗਿਆ ਜੀ ਇਹਨਾਂ ਦਾ ਫਿਕਰੀ ਅਤੇ ਫਨੀ ਵੇਰਵਾ ਹੁਣ ਆ ਜਾਓ ਜੀ ਅਗਲੀ ਗੱਲ ਕਰਾਂਗੇ ਜੀ ਅਸੀਂ ਮੀਆਂ ਮੁਹੰਮਦ ਬਖਸ਼ ਦਾ ਤਨਕੀਦੀ ਵੇਰਵਾ ਜਾਂ ਤਨਕੀਦ ਨਿਗਾਰੀ ਜਾਂ ਤਨਕੀਦੀ ਸ਼ਊਰ ਇਹਨਾਂ ਦੇ ਕੋਲ ਤਨਕੀਦੀ ਸ਼ਊਰ ਵੀ ਸੀ ਉਹਦੇ ਵਿੱਚ ਉਹਨਾਂ ਨੇ ਦੋ ਪੁਆਇੰਟਸ ਕਵਰ ਕੀਤੇ ਨੇ ਇੱਕ ਹੈ ਜੀ ਸ਼ਾਇਰੀ ਅਤੇ ਤਨਕੀਦ ਇਹਨਾਂ ਨੇ ਕੀਤੀ ਹੈ ਪਹਿਲਾਂ ਠੀਕ ਹੈ ਅਤੇ ਦੂਜਾ ਸ਼ਾਇਰਾਂ ਉੱਤੇ ਤਨਕੀਦ ਕੀਤੀ ਹੈ ਇਹਨਾਂ ਦਾ ਤਨਕੀਦ ਨਿਗਾਰੀ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਦਾ ਜਾਇਜ਼ਾ ਲੈਣ ਤੋਂ ਪਹਿਲਾਂ ਇਸ ਜ਼ਰੂਰੀ ਹੈ ਕਿ ਜਿਹੜਾ ਨਾ ਤਨਕੀਦ ਦੀ ਵਜ਼ਾਹਤ ਥੋੜ੍ਹੀ ਜਿਹੀ ਕਰ ਦਿੱਤੀ ਜਾਵੇ ਮੈਂ ਪਹਿਲਾਂ ਵੀ ਕੀਤੀ ਹੈ ਜਿਹੜਾ ਤਨਕੀਦ ਦਾ ਸਾਡਾ ਅਸਾਂ ਪੂਰਾ ਚੈਪਟਰ ਪੜ੍ਹਿਆ ਹੈ ਅਤੇ ਤੁਸੀਂ ਚਾਹੋਗੇ ਤਾਂ ਮੈਂ ਉਹਦਾ ਨਾ ਲਿੰਕ ਪਾ ਦਿਆਂਗੀ ਠੀਕ ਹੈ ਸੁਜੈਸ਼ਨ ਬਾਕਸ ਵਿੱਚ ਲਿੰਕ ਮੈਂ ਪਾ ਦਿਆਂਗੀ ਅਤੇ ਉੱਥੋਂ ਤੁਸੀਂ ਤਨਕੀਦ ਦੇ ਬਾਰੇ 'ਚ ਡਿਟੇਲ 'ਚ ਸੁਣ ਸਕਦੇ ਹੋ ਪੜ੍ਹ ਸਕਦੇ ਹੋ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ ਤਨਕੀਦ ਹੁੰਦੇ ਜੀ ਕਿਸੇ ਸ਼ੈ ਨੂੰ ਪਰਖਣਾ ਅਤੇ ਖੋਟੇ ਖਰੀਦੀ ਨਾਲ ਪਰਤ ਕਰਨਾ ਅਦਬ ਵਿੱਚ ਜਿਹੜਾ ਨਾ ਤਨਕੀਦ ਉਸ ਫਨ ਨੂੰ ਆਖਦੇ ਨੇ ਜਿਹੜਾ ਅਦਬੀ ਫਨ ਪਾਰੇ ਦੀ ਪਰਖ ਪੜਚੋਲ ਕਰਦਾ ਅਤੇ ਉਹਦੀ ਫਨੀ ਹੈਸੀਅਤ ਅਤੇ ਖੂਬੀਆਂ ਅਤੇ ਖਾਮੀਆਂ 'ਤੇ ਬਹਿਸ ਕਰਦਾ ਹੈ ਬਕੌਲ ਮੈਥਿਊ ਆਰਨਲਡ ਤਨਕੀਦ ਸ਼ਗੁਫਤਾ ਖਿਆਲਾਂ ਦਾ ਨਿਜ਼ਾਮ ਪੈਦਾ ਕਰਦੀ ਹੈ ਠੀਕ ਹੈ ਹੁਣ ਸ਼ੇਰ ਜਿਹੜਾ ਨਾ ਸ਼ੇਰ ਉਹ ਹੀ ਕਹਿ ਸਕਦਾ ਸ਼ਾਇਰ ਜਿਹਨੂੰ ਆਪ ਨੂੰ ਲੱਗੀ ਹੋਵੇ ਜਿਹੜਾ ਦੁੱਖ ਦਰਦ ਨੂੰ ਸਮਝ ਸਕਦਾ ਹੋਵੇ ਤਾਂ ਕਿ ਉਹਦੇ ਕਹਿਣ ਵਿੱਚ ਨਾ ਜਾਂ ਉਹਦੇ ਗੱਲ ਕਰਨ ਵਿੱਚ ਉਹਦੇ ਸ਼ੇਰ ਵਿੱਚ ਅਸਰ ਹੋਵੇ ਸ਼ਾਇਰ ਦਾ ਦਿਲ ਦਰਦ ਦੀ ਮੁਹੱਬਤ ਤੋਂ ਆਸ਼ਨਾ ਹੋਵੇ ਕਿਉਂ ਜੇ ਲੂਣ ਬਣਾਉਣ ਸਾਲਨ ਜਿਹੜਾ ਨਾ ਲੂਣ ਬਿਨਾ ਸਾਲਨ ਦਾ ਤਸੱਵਰ ਫਿੱਕਾ ਫਿੱਕਾ ਹੈ ਜਦੋਂ ਸਾਲਨ ਵਿੱਚ ਲੂਣ ਨਹੀਂ ਹੁੰਦਾ ਤਾਂ ਉਹ ਫਿੱਕਾ ਹੁੰਦਾ ਨਾ ਅਤੇ ਜਦੋਂ ਸ਼ਾਇਰ ਕੋਈ ਗੱਲ ਤਾਂ ਕਰਦੇ ਤਾਂ ਪਰ ਉਹਨੂੰ ਉਹ ਕਦੇ ਉਸ ਤਰ੍ਹਾਂ ਗੁਜ਼ਰਿਆ ਨਹੀਂ ਹੈ ਨਾ ਉਸ ਹਾਲਤ ਤੋਂ ਉਸ ਅੱਗ ਤੋਂ ਉਸ ਅੱਗ ਦੇ ਦਰਿਆ ਤੋਂ ਨਹੀਂ ਉਹ ਲੰਘਿਆ ਅਤੇ ਉਹਨੂੰ ਉਹਦੇ
ਕਹਿ ਦੇਗਾ ਉਹ ਗੱਲ ਦੂਜਿਆਂ ਦੇ ਓਬਜ਼ਰਵੇਸ਼ਨ ਤੋਂ, ਦੂਜਿਆਂ ਦੇ ਐਕਸਪੀਰੀਅੰਸ ਤੋਂ, ਪਰ ਉਹਨੇ ਆਪ ਐਕਸਪੀਰੀਅੰਸ ਨਹੀਂ ਕੀਤੀ ਹੋਏਗੀ ਤੇ ਉਹਦੀ ਗੱਲ ਵਿੱਚ ਉਹ ਅਸਰ ਨਹੀਂ ਹੋਏਗਾ। ਜਿਵੇਂ ਜੋ ਸ਼ਾਇਰ ਬੇਪੀੜਾ ਹੋਵੇ ਸੁਖਨ ਉਹਦੇ ਵੀ ਰੱਖੇ, ਬੇਪੀੜੇ ਥੀ ਸ਼ੇਰ ਨਾ ਹੁੰਦਾ ਅੱਗ ਬਿਨ ਧੂੰ ਨਾ ਦਿਖੇ। ਜਿੱਥੇ ਅੱਗ ਹੁੰਦੀ ਹੈ ਉੱਥੇ ਧੂੰਆਂ ਤੇ ਹੁੰਦਾ ਹੀ ਹੈ। ਸ਼ੇਰ ਆਖਣ ਦਾ ਸ਼ੌਕ ਉਦੋਂ ਪੈਦਾ ਹੁੰਦਾ ਹੈ ਜਦੋਂ ਆਪ ਨੂੰ ਲੱਗੀ ਹੋਵੇ ਯਾਦਾਂ ਦਿਲ ਵਿੱਚ, ਜਿਹੜਾ ਯਾਦਾਂ ਵੇ ਦਿਲ ਵਿੱਚ ਧੂੰਆਂ ਬਣ ਕੇ ਉੱਠਣ, ਹਿਜਰ ਦੇ ਬਲਦੇ ਹੋਣ, ਵਿਸਾਲ ਦੀਆਂ ਲਜ਼ਤਾਂ ਮਯਸਰ ਹੋਣ, ਗਮ ਦਰਦ ਹੋ ਕੇ ਹਾਵਾਂ ਤੇ ਹਾੜੇ ਦਿਲ ਵਿੱਚ ਘਰ ਕਰ ਲੈਣ, ਤੇ ਇੱਕ ਅਹਿਸਾਸ ਇਨਸਾਨ ਖੁਦ ਆਪਣੀ ਕਹਾਣੀ ਦੂਜੇ ਦੀ ਆੜ ਵਿੱਚ ਸੁਣਾਉਣ ਤੋਂ ਮਜਬੂਰ ਹੋ ਜਾਂਦਾ ਹੈ। ਜਿਵੇਂ ਕਿ ਦਰਦ ਲੱਗੇ ਤਾਂ ਹਾਏ ਨਿਕਲੇ, ਕੋਈ ਕੋਈ ਰਹਿੰਦਾ ਜਰ ਕੇ, ਦਿਲਬਰ ਆਪਣੇ ਦੀ ਗੱਲ ਕੀਜੀਏ ਹੋਰਾਂ ਨੂੰ ਮੂੰਹ ਧਰ ਕੇ। ਕਿ ਸ਼ਾਇਰ ਜਦੋਂ ਕੋਈ ਗੱਲ ਕਰਦਾ ਹੈ ਨਾ, ਉਹ ਦੱਸ ਆਪਣੀ ਕਹਾਣੀ ਰਿਹਾਉਂਦਾ ਹੈ, ਪਰ ਉਹ ਜ਼ਿਕਰ ਦੂਜਿਆਂ ਦਾ ਕਰਦਾ ਹੈ, ਦੂਜਿਆਂ ਨੂੰ ਇਗਜ਼ਾਮਪਲ ਬਣਾ ਕੇ, ਦੂਜਿਆਂ ਨੂੰ ਸਾਹਮਣੇ ਮੁੱਖ ਰੱਖ ਕੇ ਗੱਲ ਕਰਦਾ ਹੈ, ਪਰ ਉਹ ਐਕਚੁਅਲੀ 'ਚ ਆਪਣੀ ਗੱਲ ਦੱਸ ਰਿਹਾ ਹੁੰਦਾ, ਆਪਣਾ ਦੁੱਖ ਉਹ ਦੱਸ ਰਿਹਾ ਹੁੰਦਾ। ਅਫਲਾਤੂਨ ਨੇ ਸ਼ਾਇਰੀ ਇਖਲਾਕੀ ਦੇ ਇਖਲਾਕ ਦੇ ਵਿਗਾੜਨ ਦਾ ਇਲਜ਼ਾਮ ਲਗਾਇਆ, ਸ਼ਾਇਰੀ ਉੱਤੇ ਇਖਲਾਕ ਦੇ ਵਿਗਾੜਨ ਦਾ ਇਲਜ਼ਾਮ ਲਗਾਇਆ। ਅਤੇ ਇਸੇ ਤਰ੍ਹਾਂ ਅਰਸਤੂ ਨੇ ਸ਼ਾਇਰੀ ਨੂੰ ਮੁਸਰਤ ਅੰਗੇਜ਼ ਅਤੇ ਸਕੂਨ ਬਖਸ਼ ਕਰਾਰ ਦਿੱਤਾ ਸੀ। ਪਰ ਮੀਆਂ ਮੁਹੰਮਦ ਬਖਸ਼ ਹੋਰਾਂ ਨੇ ਸ਼ਾਇਰੀ ਨੂੰ ਜਜ਼ਬਾਤ ਦੇ ਇਜ਼ਹਾਰ ਦਾ ਖੂਬਸੂਰਤ ਜ਼ਰੀਆ ਆਖਿਆ। ਖੁਦ ਉਹਨਾਂ ਦੀ ਨਜ਼ਰ ਵਿੱਚ ਸੈਫੁਲ ਮਲੂਕ ਨੂੰ ਜਿਹੜਾ ਦਰਜਾ ਹਾਸਿਲ ਹੈ ਉਹ ਉਹਨਾਂ ਦੀ ਜ਼ੁਬਾਨੀ ਹੈ। ਵੇਖੋ, ਕਿੱਸਾ ਸੈਫੁਲ ਮਲੂਕੇ ਵਾਲਾ ਇਸ ਕਾਰਨ ਹੁਣ ਕਹਿਣਾ, ਕਿੱਸਾ ਸੈਫੁਲ ਮਲੂਕੇ ਵਾਲਾ ਇਸ ਕਾਰਨ ਹੁਣ ਕਹਿਣਾ, ਤਾਲਿਬ ਹਿੰਮਤ ਕਰਕੇ ਚਲੇ ਰਵਾਨਾ ਰੱਖੇ ਬਹਿਣਾ, ਸੋਹਣੀਆਂ ਗੱਲਾਂ ਕਰ ਕਰ ਦੱਸਿਆ ਰਾਜ਼ ਹਕੀਕਤ ਵਾਲਾ, ਪਰਦਾ ਖੋਲ ਵਿਖਾਇਆ ਲੋਕਾਂ ਰਾਹ ਤਰੀਕਤ ਵਾਲਾ। ਮੀਆਂ ਮੁਹੰਮਦ ਬਖਸ਼ ਹੋਰਾਂ ਨੇ ਆਪਣੇ ਸ਼ੇਰਾਂ ਨੂੰ ਇਹ ਕਹਿ ਕੇ ਤਨਕੀਦਲੇ ਪੇਸ਼ ਕੀਤੇ, ਸ਼ੇਰ ਮੇਰੇ ਪਰ ਕਰੋ ਨਿਗਾਹਾਂ ਪਾਰਸ ਨਜ਼ਰ ਜਿਨ੍ਹਾਂ ਦੀ, ਤੋੜੇ ਪੱਥਰ ਸੁਖਨ ਬੰਦੇ ਦੇ ਕਰੀਓ ਸੋਹਣਾ ਚਾਂਦੀ। ਉਹਨਾਂ ਨੇ ਆਪ ਆਪਣੀ ਜਿਹੜੀ ਪੋਇਟਰੀ ਹੈ ਨਾ ਉਹ ਤਨਕੀਦ ਲਈ ਪੇਸ਼ ਕੀਤੀ ਹੈ। ਉਹਨਾਂ ਨੇ ਆਪਣੀ ਸ਼ਾਇਰੀ ਨੂੰ ਵੀ ਤਨਕੀਦ ਲਈ ਪੇਸ਼ ਕਰਕੇ ਖੁਦ ਨੂੰ ਨਕਾਦ ਦੇ ਹਵਾਲੇ ਕਰਤਾ ਹੈ। ਅਤੇ ਨਕਾਦ ਉਹ ਕਿਹੜਾ ਹੁੰਦਾ ਜਿਹੜਾ ਦੂਜੇ ਨੂੰ ਚੁਰਸਤੇ ਵਿੱਚ ਕੱਪੜੇ ਲਾ ਕੇ ਖੜਾ ਕਰ ਦਿੰਦਾ। ਪਰ ਵੱਡੇ ਵੱਡੇ ਨਕਾਦ ਵੀ ਜਿਹੜੇ ਮੁਹੰਮਦ ਮੀਆਂ ਮੁਹੰਮਦ ਬਖਸ਼ ਹੋਰਾਂ ਬਾਰੇ ਕਿਹਾ ਜੀ, ਸੈਫੁਲ ਮਲੂਕ ਅਦਬ ਦਾ ਅਜਿਹਾ ਸ਼ਾਹਕਾਰ ਹੈ ਜਿਹਦੇ ਵਿੱਚ ਮੀਆਂ ਮੁਹੰਮਦ ਹੋਰਾਂ ਆਪਣੀਆਂ ਪੂਰੀਆਂ ਕੂਵਤਾਂ ਅਤੇ ਸਲਾਹੀਤਾਂ ਸਰਫ ਕੀਤੀਆਂ ਨੇ। ਪੰਜਾਬੀ ਜ਼ੁਬਾਨ ਨੂੰ ਆਪਣੇ ਲਿਖਾਰੀ ਉੱਤੇ ਅਤੇ ਇਹਦੇ ਸ਼ੇਰੀ ਸਰਮਾਏ ਉੱਤੇ ਅੰਤਾਂ ਦਾ ਫਖਰ ਅਤੇ ਮਾਣ ਹੈ। ਰੈਫਰੈਂਸ ਹੈ ਜੀ ਬਹਵਾਲਾ ਅਦਬ ਖਜ਼ੀਨੇ ਸਫ਼ਾ ਨੰਬਰ 85। ਅਤੇ ਮੀਆਂ ਮੁਹੰਮਦ ਬਖਸ਼ ਸਿਰਫ ਸ਼ਾਇਰ ਨਹੀਂ ਬਲਕਿ ਉਹ ਅੱਛੇ ਨਕਾਦ ਵੀ ਸਨ ਅਤੇ ਉਹਨਾਂ ਦੇ ਕਿੱਸੇ ਵਿੱਚ ਜਾ ਬਜਾ ਤਨਕੀਦੀ ਨਜ਼ਰੀਆਤ ਅਤੇ ਵਿਚਾਰ ਵੀ ਪੇਸ਼ ਕੀਤੇ ਨੇ। ਮੀਆਂ ਮੁਹੰਮਦ ਸਾਹਿਬ ਤੋਂ ਪਹਿਲਾਂ ਸ਼ਾਇਰ ਅਹਿਮਦ ਯਾਰ ਮਰਾਲਵੀ ਨੇ ਅੱਗੇ ਪਿਛਲੇ ਸ਼ਾਇਰਾਂ ਦੀ ਮੈਂ ਹਾਂ ਕਸੋਟੀ, ਅੱਗੇ ਪਿਛਲੇ ਸ਼ਾਇਰਾਂ ਦੀ ਮੈਂ ਹਾਂ ਕਸੋਟੀ ਹੈ ਜਿਹੜਾ ਨਾ ਇਨਵਰਟਡ ਕਾਮਾਸ ਵਿੱਚ ਹੈ, ਕਹਿ ਕੇ ਯੂਸਫ ਜ਼ੁਲੈਖਾ ਵਿੱਚ 18 ਸ਼ਾਇਰਾਂ ਉੱਤੇ ਬੜੀ ਕਰਖਤ ਅਕੜਪਨ ਅਤੇ ਨਰਗੀਸੀਅਤ ਦਾ ਸ਼ਿਕਾਰ ਹੋ ਕੇ ਤਨਕੀਦ ਕੀਤੀ। ਜਿਵੇਂ ਕਿ ਵਾਰਿਸ ਸ਼ਾਹ ਨੂੰ ਨਿੱਕਾ ਮੋਟਾ ਦਲਿਆ ਕਹਿ ਕੇ ਫਿਰ ਮੁਕਾਬਲੇ ਵਿੱਚ ਆ ਕੇ ਹਾਰ ਮੰਨ ਕੇ ਵਾਹ ਵਾਹ ਹੀਰ ਬਣਾਈ ਗਿਆ। ਇਹਦੇ ਮੁਕਾਬਲੇ 'ਤੇ ਮੀਆਂ ਸਾਹਿਬ ਨੇ ਕਿਸੇ ਦੇ ਨੁਕਸਾਨ ਨੂੰ ਵੰਡਣ ਦੀ ਥਾਂ ਤੌਸੀਫੀ ਪਹਿਲੂਆਂ ਨੂੰ ਉਜਾਗਰ ਕੀਤਾ ਅਤੇ ਫਿਕਰੀ ਅਤੇ ਫਨੀ ਪਹਿਲੂਆਂ ਨੂੰ ਨੁਮਾਇਆਂ ਵੀ ਕੀਤਾ ਹੈ। ਅਤੇ ਖੁਦ ਹੀ ਫਰਮਾਉਂਦੇ ਨੇ, ਮੇਰੇ ਨਾਲੋਂ ਹਰ ਕੋਈ ਬਿਹਤਰ ਮੈਂ ਹਾਂ ਨੀਚ ਐਆਨਾ, ਮੇਰੇ ਨਾਲੋਂ ਹਰ ਕੋਈ ਬਿਹਤਰ ਮੈਂ ਹਾਂ ਨੀਚ ਐਆਨਾ, ਥੋੜ੍ਹਾ ਬਹੁਤਾ ਸ਼ੇਰ ਸੁਖੰਦਾ ਘਾਟਾ ਵਾਧਾ ਜਾਣਾ। ਇਹਨਾਂ ਨੇ ਇਹਦੇ ਵਿੱਚ ਗੱਲ ਦੱਸੀ ਜੀ, ਇੱਕ ਸ਼ਾਇਰ ਸਨ ਅਹਿਮਦ ਯਾਰ ਮਰਾਲਵੀ, ਉਹਨਾਂ ਨੇ ਬਹੁਤ ਤਨਕੀਦ ਕੀਤੀ, ਠੀਕ ਹੈ, ਬੜੇ ਕਰਖਤ ਅਤੇ ਸਖ਼ਤ ਗੱਲਾਂ ਵੀ ਕੀਤੀਆਂ ਨੇ, ਪਰ ਮੀਆਂ ਮੁਹੰਮਦ ਸਾਹਿਬ ਨੇ ਬੜੀ ਖੂਬਸੂਰਤ ਗੱਲਾਂ ਕੀਤੀਆਂ ਨੇ ਅਤੇ ਕਿਸੇ ਨੂੰ ਵੀ ਇਸ ਤਰ੍ਹਾਂ ਤਨਕੀਦ ਦਾ ਨਿਸ਼ਾਨਾ ਨਹੀਂ ਬਣਾਇਆ। ਅਤੇ ਇਸ ਦੇ ਉੱਤੇ ਸਵਾਲ ਆ ਜੇ, ਮੀਆਂ ਸਾਹਿਬ ਦੀ ਤਨਕੀਦ ਜਿਹੜੀ ਉਹ ਦੋ ਹਿੱਸਿਆਂ ਵਿੱਚ ਹੈ, ਇੱਕ ਮੈਂ ਤੁਹਾਨੂੰ ਦੱਸੀ ਜੀ ਸ਼ਾਇਰੀ ਅਤੇ ਤਨਕੀਦ, ਅਤੇ ਦੂਜੀ ਸ਼ਾਇਰਾਂ ਉੱਤੇ ਤਨਕੀਦ ਹੈ। ਮੀਆਂ ਮੁਹੰਮਦ ਬਖਸ਼ ਦੇ ਖਿਆਲ ਮੁਜਬ ਨਿਕਾਦ ਦਾ ਰਵੱਈਆ ਹਮਦਰਦਾਨਾ ਅਤੇ ਇਸਲਾਹ ਪਜ਼ੀਰ ਹੋਣਾ ਚਾਹੀਦਾ ਹੈ ਅਤੇ ਨਿਕਾਦ ਨੂੰ ਅੱਛਾ ਸੁਖਨ ਫਹਿਮ ਅਤੇ ਕਦਰ ਕਰਨ ਵਾਲਾ ਹੀ ਹੋਣਾ ਚਾਹੀਦਾ ਹੈ। ਅੱਛੇ ਨਿਕਾਦ ਲਈ ਸੁਖਨ ਸ਼ਨਾਸ ਅਤੇ
ਸਰਾਫ ਹੋਣਾ ਚਾਹੀਦਾ। ਸ਼ਾਇਰ ਉਹਦ ਦੀ ਕਦਰਾਂ ਦਾ ਤਰਜਮਾਨ, ਹਰਫਨ ਮੌਲਾ, ਲਫ਼ਜ਼ਾਂ ਨੂੰ ਨਵੇਂ ਰੰਗ ਪਵਾਉਣ ਵਾਲਾ, ਆਪਣੇ ਕਿੱਸੇ ਨੂੰ ਹੋਰਾਂ ਦੇ ਮੂੰਹ ਬਿਆਨ ਕਰਨ ਵਾਲਾ, ਪੁਰਦਰਦ ਪੋਸ਼ੀਦਾ ਰਮਜ਼ ਬਿਆਨ, ਮੌਸੀਕੀਅਤ, ਖੁਸ਼ਨਵਾਈ ਤੋਂ ਜਾਣੂ ਤੇ ਖੁਸ਼ ਲਹਿਨ ਹੋਣ ਦੇ ਨਾਲ ਨਾਲ ਜ਼ਾਇ ਬਦਾਏ ਤੋਂ ਵਾਕਿਫ ਹੋਣਾ ਚਾਹੀਦਾ ਹੈ। ਮੀਆਂ ਸਾਹਿਬ ਰੋਣਾ ਰੋਂਦੇ ਨੇ, ਲੱਦ ਗਏ ਉਹ ਯਾਰ ਪਿਆਰੇ ਕਦਰ ਸ਼ਨਾਸ ਹਮਾਰੇ, ਸੁਖਨ ਸਰਾਫ ਮੁਹੰਮਦ ਬਖਸ਼ਾਂ ਲਾਲਾਂ ਦੇ ਵਣਜਾਰੇ। ਹੁਣ ਇਹਦੇ ਵਿੱਚ ਇਹਨਾਂ ਨੇ ਅਗਲੀ ਗੱਲ ਕੀਤੀ ਹੈ ਜੀ, ਸ਼ਾਇਰੀ ਜਿਹੜੀ ਉਹ ਕੁਦਰਤ ਦਾ ਅਤੀਆ ਹੈ, ਠੀਕ ਹੈ। ਇਹਦੇ ਵਿੱਚ ਤਿੰਨ ਗਰੋਹ ਹੁੰਦੇ ਨੇ, ਇੱਕ ਸ਼ਾਇਰ ਹੈ, ਮੁਤਸ਼ਾਇਰ ਹੈ ਅਤੇ ਮਾਰਾ ਹੈ, ਮਾਇਰ ਹੈ, ਠੀਕ ਹੈ। ਇਹ ਤਿੰਨ ਗਰੋਹ ਨੇ ਅਤੇ ਇਹ ਅਦਬ ਦੇ ਠੇਕੇਦਾਰ ਨੇ। ਸ਼ਾਇਰ ਕਿਹੜਾ, ਜਿਹੜਾ ਉੱਪਰ ਵਾਲੀਆਂ ਮੈਂ ਤੁਹਾਨੂੰ ਦੱਸੀਆਂ ਜੀ, ਉਹਨੂੰ ਗੱਲ ਕਰਨ ਆਉਣਾ ਚਾਹੀਦੀ ਹੈ, ਕਦਰਾਂ ਦਾ ਤਰਜਮਾਨ ਹੋਣਾ ਚਾਹੀਦਾ, ਹਰਫਨ ਮੌਲਾ ਹੋਣਾ ਚਾਹੀਦਾ, ਇਹ ਸ਼ਾਇਰ ਹੁੰਦਾ। ਮੁਤਸ਼ਾਇਰ ਕਿਹੜਾ ਜੀ, ਧੱਕੋ ਜ਼ੋਰੀ ਸ਼ਾਇਰ ਬਣਨ ਦੀ ਕੋਸ਼ਿਸ਼ ਕਰਦਾ ਹੈ, ਅਤੇ ਇਹਦੇ ਉੱਤੇ ਉਹਨਾਂ ਨੇ ਤਨਕੀਦੀ ਇਹ ਮਿਸਰਾ ਬੰਦ ਕਿਹਾ, ਠੀਕ ਹੈ। ਨੈਕਸਟ ਆ ਜਾਂਦਾ ਜੀ ਸ਼ਾਇਰਾਂ ਅਤੇ ਤਨਕੀਦ। ਪੰਜਾਬੀ ਅਦਬ ਦੇ ਹਵਾਲੇ ਨਾਲ ਤਨਕੀਦ ਨਿਗਾਰਾਂ ਦੀ ਸਫ ਵਿੱਚ ਮੀਆਂ ਮੁਹੰਮਦ ਬਖਸ਼ ਹੋਰਾਂ ਦਾ ਨਾਂ ਪੰਜਾਬੀ ਦੇ ਮੋਢੀ ਤਨਕੀਦ ਨਿਗਾਰ ਦੀ ਹੈਸੀਅਤ ਨਾਲ ਸ਼ਾਮਿਲ ਹੈ। ਉਹਨਾਂ ਨੇ ਆਪਣੇ ਹਮਅਸਰਾਂ ਅਤੇ ਆਪਣੇ ਤੋਂ ਪਹਿਲਾਂ ਗੁਜ਼ਰਨ ਵਾਲਿਆਂ ਸ਼ਾਇਰਾਂ ਦੀ ਤਾਰੀਫ ਵੀ ਕੀਤੀ ਹੈ ਅਤੇ ਆਪਣਾ ਨੁਕਤਾ ਨਜ਼ਰ ਵੀ ਪੇਸ਼ ਕੀਤਾ ਹੈ। ਮੀਆਂ ਸਾਹਿਬ ਨੇ ਆਖਰ ਤੇ 50 ਨਾਮੀ ਗ੍ਰਾਮੀ ਸ਼ਾਇਰਾਂ ਸਿਵਾਏ ਸ਼ਾਹ ਹੁਸੈਨ ਤੋਂ ਸਭ ਤੋਂ ਤਨਕੀਦ ਕੀਤੀ ਹੈ, ਜਿਨ੍ਹਾਂ ਵਿੱਚੋਂ ਬਾਬਾ ਫਰੀਦ ਨੂੰ ਰਾਹ ਹਿਦਾਇਤ ਦਾ ਰਹਿਬਰ, ਸੁਲਤਾਨ ਬਾਹੂ ਦੇ ਦੋਹੜੇ ਦੋ ਜਹਾਂ ਦਾ ਨੂਰ, ਬੁੱਲੇ ਸ਼ਾਹ ਦੀਆਂ ਕੁਫਰ ਤੋੜ ਕਾਫੀਆਂ, ਫਰਦ ਫਕੀਰ ਦੇ ਇਲਮ ਅਰੂਜ਼ ਦੀ ਤਾਰੀਫ, ਬਹਿਬਲ ਲਾਹੌਰੀ ਦੀ ਹੀਰ ਰਾਂਝਾ ਵਿੱਚ ਸੱਸੀ ਪੁੰਨੂ ਵਿੱਚ ਮਸਤੀ ਦੀ ਤਾਰੀਫ, ਜਾਨ ਮੁਹੰਮਦ ਦੀ ਦੋਹੇ ਮੁਰਦਾ ਦਿਲਾਂ ਦੀ ਜਾਨ, ਹਾਫਿਜ਼ ਬਰਖੁਰਦਾਰ ਨੂੰ ਬਾਗ ਸੁਖਨ ਦੀ ਬੁਲਬੁਲ ਤੇ ਸ਼ੇਰਾਂ ਨੂੰ ਕੂਜ਼ਾ ਦੀ ਡਲੀਆਂ, ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਿਸ ਸ਼ਾਹ, ਹਾਸ਼ਿਮ ਸ਼ਾਹ ਨੂੰ ਮੁਲਕ ਸੁਖਨ ਦਾ ਰਾਜਾ। ਇਹਨਾਂ ਨੂੰ ਇਹਨਾਂ ਨਾਵਾਂ ਤੋਂ ਇਹਨਾਂ ਨੇ ਬਿਆਨ ਕੀਤਾ ਜਾਂ ਕਿਹਾ ਗਿਆ। ਇਮਾਮ ਬਖਸ਼ਾ, ਫਿਰ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅਤੇ ਕੁਝ ਸ਼ੇਰ ਇਹਨਾਂ ਨੇ ਇਹ ਦੱਸੇ ਨੇ ਸ਼ਾਇਰਾਂ ਉੱਤੇ ਜਿਹੜੀ ਤਨਕੀਦ ਕੀਤੀ ਹੈ ਜਾਂ ਜਿਹੜੀ ਥੋੜ੍ਹੀ ਬਹੁਤ ਗੱਲਬਾਤ ਕੀਤੀ ਹੈ, ਅਤੇ ਉਹਦੇ ਉੱਤੇ ਉਹਨੇ ਦੇਖੋ ਬਾਬਾ ਫਰੀਦ ਉੱਤੇ ਗੱਲ ਕੀਤੀ ਹੈ, ਸੁਲਤਾਨ ਬਾਹੂ ਉੱਤੇ ਗੱਲ ਕੀਤੀ ਹੈ, ਬੁੱਲੇ ਸ਼ਾਹ ਦੇ ਵਾਲੇ ਨਾਲ ਵੀ। ਤਾਂ ਤੁਸੀਂ ਨਾ ਇੱਕ ਇੱਕ ਹੈਡਿੰਗ ਪਾ ਕੇ ਕਿ ਬਾਬਾ ਫਰੀਦ ਦੇ ਗੱਲ ਕੀਤੀ, ਉਹਨੂੰ ਰਾਹ ਹਿਦਾਇਤ ਦਾ ਰਹਿਬਰ ਕਿਹਾ ਅਤੇ ਰਾਹ ਹਿਦਾਇਤ ਦਾ ਰਹਿਬਰ ਕਿਹਾ, ਤਾਂ ਉਹ ਹੈਡਿੰਗ ਪਾ ਕੇ ਤੁਸੀਂ ਇਹ ਸ਼ੇਰ ਲਿਖਦੇ ਹੋ। ਫਿਰ ਸੁਲਤਾਨ ਬਾਹੂ ਦਾ ਦੱਸੋਗੇ ਦੋ ਜਹਾਨਾਂ ਦਾ ਨੂਰ, ਦੋੜੇ ਦੇ ਦੋ ਜਹਾਨਾਂ ਦਾ ਨੂਰ ਹੈ, ਅਤੇ ਇਹ ਸ਼ੇਰ ਲਿਖ ਦਿਓ। ਫਿਰ ਬੁੱਲੇ ਸ਼ਾਹ ਜੀ ਕੁਫਰ ਤੋੜ ਕਾਫੀਆਂ ਕਹੀਆਂ ਨੇ, ਅਤੇ ਇਹ ਤੁਸੀਂ ਇਹ ਸ਼ੇਰ ਲਿਖ ਦਿਓ। ਇਸ ਤਰ੍ਹਾਂ ਕਰਕੇ ਤੁਸੀਂ ਗੱਲ ਕਰਨੀ ਹੈ। ਅੱਗੇ ਵੀ ਇਹ ਵਾਰਿਸ ਸ਼ਾਹ ਜਾਂ ਹਾਸ਼ਿਮ ਸ਼ਾਹ, ਇਹ ਦੋ ਤਿੰਨ ਕਰ ਦਿਓ ਕਿ ਮੇਜਰ ਨੇ ਕਾਫੀ ਨੇ, ਜ਼ਰੂਰੀ ਨਹੀਂ ਹੈ ਕਿ ਇੱਕ ਇੱਕ ਡਿਟੇਲ ਵਿੱਚ ਜਾਣ ਦੀ ਲੋੜ ਨਹੀਂ ਹੈ, ਠੀਕ ਹੈ। ਇਸ ਦੇ ਨਾਲ ਹੀ ਸਾਡਾ ਜਿਹੜਾ ਜੀ ਖਤਮ ਹੋ ਜਾਂਦਾ ਹੈ ਮੀਆਂ ਮੁਹੰਮਦ ਬਖਸ਼ ਦਾ ਜਿਹੜਾ ਸੈਫ ਉਲ ਮਲੂਕ ਸੀ। ਹੁਣ ਇਹਦੇ ਵਿੱਚ ਫਿਰ ਕੋਈ ਚੀਜ਼ ਰਹਿ ਗਈ ਹੋ ਤਾਂ ਮੈਨੂੰ ਜ਼ਰੂਰ ਦੱਸਿਓ, ਮੇ ਬੀ ਆਈ ਐਮ ਮਿਸਿੰਗ ਆਊਟ ਸਮਥਿੰਗ, ਅਤੇ ਤੁਹਾਡੀ ਬੜੀ ਮਿਹਰਬਾਨੀ ਹੋਏਗੀ ਜੇ ਤੁਸੀਂ ਮੈਨੂੰ ਫਿਰ ਕੁਝ ਦੱਸੋਗੇ ਤਾਂ ਮੈਂ ਉਹ ਵੀ ਟੋਪਿਕ ਕਵਰ ਕਰਾ ਦੇਵਾਂਗੀ। ਥੈਂਕ ਯੂ ਸੋ ਮਚ ਜੀ। ਕੋਈ ਕੁਐਸਚਨ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਚਾਹੋ ਤਾਂ ਵਟਸਐਪ ਦਾ ਗਰੁੱਪ ਵੀ ਹੈ, ਲਿੰਕ ਤੁਹਾਨੂੰ ਮਿਲਦਾ ਹੈ ਅਤੇ ਤੁਸੀਂ ਉੱਥੋਂ ਵੀ ਕਰ ਸਕਦੇ ਹੋ। ਫੇਸਬੁੱਕ ਦਾ ਵੀ ਪੇਜ ਬਣਿਆ ਹੋਇਆ, ਉੱਥੋਂ ਵੀ ਤੁਹਾਨੂੰ ਲਿੰਕ ਲੱਭ ਸਕਦਾ ਹੈ, ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਪਲੇਟਫਾਰਮਸ ਹੈ ਜੇ ਤੁਸੀਂ ਮੇਰੇ ਡਾਇਰੈਕਟ ਇਨ ਟੱਚ ਰਹਿਣਾ ਚਾਹੁੰਦੇ ਹੋ। ਇਸ ਤਰ੍ਹਾਂ ਕਰ ਲਓ, ਜੇ ਕਮੈਂਟ ਕਰਕੇ ਤੁਸੀਂ ਗੱਲ ਕਰੋਗੇ ਤਾਂ ਵੀ ਤੁਹਾਡੇ ਵਾਸਤੇ ਠੀਕ ਹੋਏਗੀ, ਕਿਉਂਕਿ ਮੈਂ ਟਰਾਈ ਕਰਨੀ ਆ ਕਿ ਮੈਂ ਹਰ ਕਮੈਂਟ ਦਾ ਆਨਸਰ ਕਰ ਸਕਾਂ। ਓਕੇ ਜੀ, ਥੈਂਕ ਯੂ ਸੋ ਮਚ, ਅੱਲਾ ਹਾਫਿਜ਼।